और अमन ओजला वो तो निरा पखंड यदा मैं चैनल बंद कराना चंडीगढ़ के घूमता ना तो अमन ओजले दोनों मैं प्यार कह रहा बंदे बन जाओ बंदे नहीं तो मैं ऐसा घोटा चाड़ूंगा ना जिंदगी याद रखोगे। और जो अमन ओजला वा ये तो बंदा ही गपौड़ी है इन्हू मैं जेल करवानी है कि एक बार आ जाए से इतने पंजाब के जलंधर के आ जाए चंडीगढ़ यार जदों की नीटू भाई ने रिप्लाई वीडियो पाई है ना मैं तो डर ही बहुत लगी जाता मेरा यूट्यूब करियर खराब हो जाना खत्म हो जाना सारा कुछ मैं तो बहुत डर लग रहा नीटू भाई कहते मैं जेल करा देनी है नीटू भाई इदा प्लीज़ ना करो मेरा करियर खत्म हो जाना मेरी जिंदगी बर्बाद हो जानी नीटू भाई मैं तुम्हें एक गल कहना चाहना नीटू भाई शिकू बाबा जी का ठुल्लू मजा आया पहला तो नीटू भाई शाबाश ताड़ियां होनी चाहिए थोड़े लिए मेरे ही शो से आके उस तो बाद मेरे ते ही रिप्लाई वीडियो मतलब मैं सप पार लिया सीगा नीटू भाई ये गलत गल है थोड़ी मैं तुम्हें केला खवाया सी ना शो से चाह नाल केला याद है तुम्हें ये चाह का केला वधिया हुंदा सगो होर वधिया हुंदा है ये कड़ी गल पुछण वाली गल बंदा चाह च केला डबो के घोड़े वर्गा कायम रहिंदा तुसीं भी अपना केला कढ़ो केड़ा अच्छा करोगे धोखे बाजा दगे बाजा। सो गाइज रिप्लाई वीडियो आई है नीटू बाई जी की नीटू मटर वाले की नीटू गटर वाले की रिप्लाई वीडियो तो मैं दसन तो पहला मैं नीटू बाई जी की तारीफ में कुछ चंद लाइना कहना चाहूंगा। अज आप गल करांगे अद्धा किलो कूड़े बारे लोगों नू ई मेल आउंदे आ इन्हां नू ई मैल आउंदा क्योंकि टैलेंट तो है ही नहीं गा सिर्फ मैल ही मैल आ ਤੁਸੀਂ ਮੇਰੇ ਭੇਤ ਨਾ ਖੋਲੋ ਹੁਣ ਦੇਖੋ ਯਾਰ ਨੀਟੂ ਬਾਈ ਨੂੰ ਆਪਾਂ ਸ਼ੋਅ ਤੇ ਬੁਲਾਇਆ ਸੀ ਕਿੱਦਾਂ ਫਿਰਦਾ ਐਪੀਸੋਡ 1 2 ਤੇ ਉਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਮੈਲ ਬਹੁਤ ਜ਼ਿਆਦਾ ਵਾ ਤੇ ਮੈਂ ਆਉਂਦੇ ਸਾਰੀ ਨੀਟੂ ਬਾਈ ਨੂੰ ਇਹ ਕਹਿ ਦਿੱਤਾ ਸੀ ਆ ਨੀਟੂ ਬਾਈ ਜਿਵੇਂ ਸਾਨੂੰ ਈ ਮੇਲ ਆਉਂਦੇ ਆ ਆ ਤੁਹਾਡੇ ਤਾਂ ਕੱਲੀ ਮੈਲ ਹੀ ਆਉਂਦੀ ਆ ਕੀ ਜਾਨ ਆ ਕੇ ਆ ਉਪਰ ਤੌਲੀਆ बाकी यार नीटू भाई तुहाडी बहुत गलत गल है मैं तुहानू 5 स्टार ट्रीटमेंट दिता सीगा जकूजी विच तुहानू विच पानी दे पा के उते फुल शुल सेंट क्या माहौल बनाया सीगा ते तुसी आ कर रहे हो मेरे नाल मेरे ते रिप्लाई वीडियो बना रहे हो मैनू जेल भेज रहे हो मेरा चैनल डिलीट करा रहे हो। लाओ भी मित्रों तुसी व्लॉग बहुत देखे होने हैं लेकिन मैं हुण तुहानू दिखाउण जा रहा नीटू भाई दा बाथरूम व्लॉग देख पतंदरा तेनू मैं इन्ना वधिया वीआईपी ट्रीटमेंट दिता सी चंगी तरह नवाया सी सोहना सुनखा बना दिता सी इज्जत दिती सी हुण देख अपना हाल की बना लिया तू वे शुदाई है मेरे पिछों हाल की बना लिया यार नीटू ने मेरे से रिप्लाई वीडियो बना दी है तो मैंने कोई गुस्सा नहीं है तुम देख सकते हो मैं इंजॉय कर रहा मैं शूटिंग तो तुम वीडियो भी इंजॉय करो कोई हेट वूट नहीं है तो देखते हैं पतंदर ने की रंग लाए ने नीटू गटर वाले ने। सत श्रीकाल दोस्तों मैं थोड़ा वीर नीटू शटर वाला जिम्मे देखा मैं गाने भी कर रहा सिंगर भी हाँ मैं सारा कुछ भी मैं गाने भी कर रहा सिंगर भी हाँ मैं सारा कुछ भी कहिंदा मैं सारा कुछ भी हाँ मतलब सिंगर भी आ लिरिसिस्ट भी आ बदमाश भी आ सो कोल्ड थोड़ा बहुत MLA भी आ वोटा वोट खड़ा होया रैसलर भी है सारा कुछ ही है यार चंगा इंसान भी है वैसे आप मिले जो शूट किया वधिया बंदा वा नेचर घैंट है भाई की आप पता नहीं किहड़े राह ते पै गया रिप्लाई रिप्ली व्यू व्यू घट गए अच्छा अगे अगे आउण दो वीडियो तुहाडे प्यार सदका तुसीं बनाया सारा कुछ तुसीं बनाया तुसीं ही असली इस चेहरे के हकदार हो बिच चढ़ गया सी ना थोड़ी देर लई असली इस चेहरे के हकदार हो क्या रे अंकल आपका साबुन स्लो है क्या यार अगे वीडियो प्ले करने तो पहले मैं तुहानू एक घैंट जी ऐप बारे दसना चाहना ते वीडियो नू स्किप ना करियो नहीं तो मैं गाल पा देनी चेक करो वीडियो। सो फ्रेंड्स अज मैं तुहानू एक इंटरेस्टिंग ट्रेडिंग ऐप बारे दसन जा रहा जिहदा नाम है बाइनोमो जिहदे नाल तुसी पर मंथ 30,000 तक अर्न कर सकते हो मतलब एक दिन का 1500 रुपए। एंड गाइज बाइनोमो ऐप iOS एंड एंड्रॉयड दोनों से अवेलेबल हैगी है इहदा मतलब है टोटली लीगल ऐप है। बाइनोमो विच तुसी मल्टीपल एसेट्स
ਵਾਲਟਸ ਜਿਵੇਂ ਕਿ ਗੂਗਲ, ਐਪਲ, ਗੋਲਡ ਤੇ ਮਲਟੀਪਲ ਕਰੰਸੀਜ਼ ਜਿਵੇਂ ਕਿ ਯੂਰੋਜ਼, ਯੂਐਸਡੀ ਵਿੱਚ ਵੀ ਟ੍ਰੇਡ ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ 90% ਐਕਸਟਰਾ ਇਨਕਮ ਕਰ ਸਕਦੇ ਹੋ। ਤੇ ਯਾਰ ਅਗਰ ਤੁਸੀਂ ਟ੍ਰੇਡਿੰਗ ਵਿੱਚ ਨਿਊ ਹੋ, ਡਿਸਕ੍ਰਿਪਸ਼ਨ ਤੇ ਜਾਓ, ਉੱਥੇ ਕਲਿੱਕ ਕਰੋ, ਤੁਹਾਨੂੰ ਇੱਕ ਡੈਮੋ ਅਕਾਊਂਟ ਮਿਲ ਜੂਗਾ ਜਿਹਦੇ ਵਿੱਚ ਮਿਲਣਗੇ 65,004 ਪ੍ਰੈਕਟਿਸ, ਤੁਸੀਂ ਪ੍ਰੈਕਟਿਸ ਕਰ ਸਕਦੇ ਹੋ ਉੱਥੇ। ਤੇ ਗਾਇਜ਼ ਇਹਦੇ ਵਿੱਚ ਤੁਹਾਨੂੰ ਐਸੈਟ ਦੀ ਫੋਰਕਾਸਟਿੰਗ ਕਰਨੀ ਹੁੰਦੀ ਹੈ ਵੀ ਐਸੈਟ ਦੀ ਵੈਲਿਊ ਇਨਕਰੀਜ਼ ਹੋਊਗੀ ਜਾਂ ਡਿਕਰੀਜ਼ ਹੋਊਗੀ। ਮੈਂ ਇੱਕ ਵਾਰ ਤੁਹਾਨੂੰ ਕਰਕੇ ਦਿਖਾਉਣਾ। ਸੋ ਗਾਇਜ਼ ਮੈਨੂੰ ਲੱਗ ਰਿਹਾ ਇਸ ਐਸੈਟ ਦੀ ਵੈਲਿਊ ਵਧੂਗੀ, ਤਾਂ ਮੈਂ ਇੱਥੇ 700 ਰੁਪਿਆ ਅਪ ਤੇ ਇਨਵੈਸਟ ਕਰ ਰਿਹਾ ਵਾਂ। ਤੇ ਆਹ ਦੇਖੋ ਇਹ ਅਪ ਜਾ ਰਿਹਾ, ਅਪ ਜਾ ਰਿਹਾ, ਯੈਸ। ਸੋ ਗਾਇਜ਼ ਇਹ ਅਪ ਚਲਾ ਗਿਆ ਕਿਉਂਕਿ ਮੇਰਾ ਫੋਰਕਾਸਟ ਸਹੀ ਨਿਕਲਿਆ, ਤਾਂ ਮੈਨੂੰ 700 ਰੁਪਏ ਦਾ ਮਿਲਿਆ, 1288 ਰੁਪਏ ਮਿਲ ਗਏ, 1288 ਰੁਪੀਸ। ਹੁਣ ਗਾਇਜ਼ ਪੈਸੇ ਤਾਂ ਕਮਾ ਲਿਆ, ਲੇਕਿਨ ਤੁਸੀਂ ਸੋਚ ਰਹੇ ਹੋਗੇ ਕਿ ਪੈਸੇ ਮਿਲਣਗੇ ਕਿਵੇਂ, ਤਾਂ ਮੈਂ ਦੱਸਦਾ ਤੁਹਾਨੂੰ, ਤੁਸੀਂ ਪੇਟੀਐਮ ਜਾਂ ਆਪਣੇ ਅਕਾਊਂਟ ਤੋਂ 24 hours ਦੇ ਅੰਦਰ ਇਹਨੂੰ ਵਿਦਡਰਾਅ ਕਰ ਸਕਦੇ ਹੋ। ਮਿਨੀਮਮ ਡਿਪੋਜ਼ਿਟ ਇਜ਼ 350 ਰੁਪੀਸ। ਐਂਡ ਗਾਇਜ਼ ਅਗਰ ਤੁਸੀਂ ਮੇਰਾ ਪ੍ਰੋਮੋ ਕੋਡ ਫਿਲ ਕਰਦੇ ਹੋ ਤਾਂ ਤੁਹਾਡੀ ਅਮਾਊਂਟ ਡਬਲ ਹੋ ਜਾਊਗੀ, ਲਾਈਕ 350 ਦੀ 700 ਹੋ ਜਾਊਗੀ, 1000 ਦੀ 2000 ਹੋ ਜਾਊਗੀ। ਟ੍ਰੇਡ ਵਾਈਜ਼ਲੀ, ਕਿਉਂਕਿ ਇਹਦੇ ਵਿੱਚ ਤੁਹਾਡੇ ਕੈਪੀਟਲ ਨੂੰ ਰਿਸਕ ਹੁੰਦਾ ਵਾ, ਐਂਡ ਦਿਸ ਇਜ਼ ਸਟ੍ਰਿਕਟਲੀ ਫੋਰ 18+। ਸੋ ਵਾਟ ਆਰ ਯੂ ਵੇਟਿੰਗ ਫੋਰ? ਲਿੰਕ ਇਜ਼ ਇਨ ਦੀ ਡਿਸਕ੍ਰਿਪਸ਼ਨ, ਗੋ ਐਂਡ ਡਾਊਨਲੋਡ ਬਾਇਨੋਮੋ ਐਂਡ ਸਟਾਰਟ ਯੂਅਰ ਅਰਨਿੰਗ। ਆਈ ਐਮ ਅ ਬਾਇਨੋਮਿਸਟ, ਆਰ ਯੂ? ਮੈਂ ਕਾਫੀ ਦਿਨ ਤੋਂ ਦੇਖ ਰਿਹਾ ਕਿ ਬਹੁਤ ਕੰਟਰੋਵਰਸੀ ਚੱਲ ਰਹੀ ਹੈ ਯੂਟਿਊਬ ਦੇ ਉੱਤੇ। ਅਮਨ ਔਜਲਾ ਤੇ ਕਰਨ ਦੱਤਾ, ਇਹਨਾਂ ਦੋਨਾਂ ਨੇ ਬੜਾ ਤੰਗ ਮਚਾਇਆ। ਬਟ ਕੁਝ ਬੇਵਕੂਫ ਲੋਕ ਹੈਗੇ ਨੇ ਜਿਨ੍ਹਾਂ ਦੀ ਗਲਤ ਫਹਿਮੀ ਦੂਰ ਕਰਨੀ ਬਹੁਤ ਜ਼ਰੂਰੀ। ਨੀਟੂ ਬਾਈ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ 1 ਮਹੀਨੇ ਬਾਅਦ ਤੁਹਾਨੂੰ ਕਿਵੇਂ ਯਾਦ ਆ ਗਿਆ ਵੀ ਮੈਂ ਇੱਥੇ ਵੀਡੀਓ ਬਣਾਉਣੀ ਆ? ਇਹ ਗੱਲ ਤਾਂ ਬਹੁਤ ਪੁਰਾਣੀ ਹੋ ਗਈ ਜਿਹੜੀ ਚੱਲਦੀ ਪਈ ਸੀਗੀ, ਤੇ ਇੱਥੇ ਇੱਕਦਮ ਤੁਹਾਨੂੰ ਯਾਦ ਆ ਗਿਆ ਵੀ ਮੈਂ ਹੁਣ ਬੋਲਾਂ 1 ਮਹੀਨੇ ਬਾਅਦ। ਚੱਕਰ ਕੀ ਆ? ਵਿਊਜ਼ ਦਾ ਚੱਕਰ ਬਾਬੂ ਭਈਆ। ਐਂਡ ਆਈ ਹੈਵ ਆਲਰੇਡੀ ਸੈਡ ਕਿ ਮੈਂ ਆਪਣੇ ਆਪ ਨੂੰ ਚੇਂਜ ਕਰ ਚੁੱਕਾ ਤੇ ਮੈਂ ਆਪਣੇ ਚੈਨਲ ਦਾ ਕੰਟੈਂਟ ਵੀ ਚੇਂਜ ਕਰ ਚੁੱਕਾ ਹੁਣ। ਨੌਲੇਜੇਬਲ ਵੀਡੀਓਜ਼ ਹੁੰਦੀਆਂ, ਫੈਕਟਫੁਲ ਵੀਡੀਓਜ਼ ਹੁੰਦੀਆਂ ਨੇ, ਤੇ ਮੈਂ ਹਮੇਸ਼ਾ ਸੱਚ ਤੇ ਗਲਤ ਚੀਜ਼ਾਂ ਬਾਰੇ ਬੋਲਦਾ ਰਹੂੰਗਾ। ਦੇਖੋ ਆਹ ਜਿਹੜਾ ਮੇਰਾ ਯੂਟਿਊਬ ਦਾ ਪਲੇਟਫਾਰਮ ਆ, ਇਹਤੇ ਮੈਂ ਹਸਾਊਂਗਾ ਵੀ, ਇਹਤੇ ਮੈਂ ਨੌਲੇਜ ਵੀ ਦਊਂਗਾ, ਤੇ ਆਹ ਜਿਹੜੇ ਸੋਸ਼ਲ ਮੀਡੀਆ ਤੇ ਸੋ ਕੋਲਡ ਇਨਫਲੂਐਂਸਰ ਨੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਉਹਨਾਂ ਦੀ ਸੱਚਾਈ ਵੀ ਸਾਹਮਣੇ ਲਿਆਉਂਦਾ ਰਹੂੰਗਾ। ਤੇ ਉਸ ਵੇਲੇ ਵੀ ਮੈਂ ਤਾਂ ਕਰਕੇ ਵੀਡੀਓ ਬਣਾਈ ਸੀਗੀ, ਲੇਕਿਨ ਤੁਸੀਂ 1 ਮਹੀਨੇ ਬਾਅਦ ਜਿਹੜੀ ਵੀਡੀਓ ਬਣਾ ਰਹੇ ਹੋ ਉਹਦੇ ਲਈ ਆਥੂ। ਚਲੋ ਟੋਪੀ ਮਾਸਟਰ ਅੱਗੇ ਬੋਲੋ। ਅਮਨ ਔਜਲਾ ਉਹ ਤੇ ਨਿਰਾ ਪਖੰਡ, ਇਹਦਾ ਮੈਂ ਚੈਨਲ ਬੰਦ ਕਰਾਉਂਦਾ। ਚੰਡੀਗੜ੍ਹ ਦੇ ਵਿੱਚ ਘੁੰਮਦਾ ਨਾ ਕਾਰਾਂ ਦੇ ਵਿੱਚ, ਬੜੀਆਂ ਟੌਹਰਾਂ ਸ਼ੌਹਰਾਂ ਮਾਰਦਾ, ਤੁਹਾਡੇ ਤੁਹਾਡੇ ਗੱਲਾਂ ਬਾਤਾਂ ਕਰਦਾ, ਹਰ ਕਿਸੇ ਰੋਸ ਵੀਡੀਓ ਬਣਾਉਂਦਾ। ਮੈਂ ਇਹਨੂੰ ਇੱਕ ਵਾਰੀ ਖੁੱਲ੍ਹਾ ਸੱਦਾ ਦੇਣਾ ਚਾਹੁੰਦਾ ਮੇਰੇ ਨਾਲ ਆ ਕੇ ਨਾ, ਨਹੀਂ ਤਾਂ ਆਮਣਾ ਸਾਹਮਣਾ ਕਰ ਲਾ, ਜਾਂ ਤੂੰ ਮੇਰੇ ਨਾਲ ਫੇਸਬੁੱਕ ਦੇ ਉੱਤੇ ਜਾਂ ਵਟਸਐਪ ਦੇ ਉੱਤੇ ਜਾਂ ਕਿਸੇ ਵੀ ਮਤਲਬ ਕਿ ਇੰਸਟਾਗ੍ਰਾਮ ਦੇ ਉੱਤੇ ਲਾਈਵ ਹੋ ਕੇ ਮੇਰੇ ਨਾਲ ਗੱਲ ਕਰ ਲਵੇਂ, ਤੇ ਮੈਂ ਤੇਰੇ ਪੈਰ ਦੇ ਵਿੱਚ ਸਾਰੀ ਉਮਰ ਤੇਰੀ ਪੈਰ ਦੀ ਜੁੱਤੀ ਬਣ ਕੇ ਰਵਾਂ। ਉਹ ਭਰਾਵਾ ਇਹ ਵਟਸਐਪ ਤੇ ਕਿਹੜਾ ਲਾਈਵ ਹੁੰਦਾ ਵਾ, ਮੈਨੂੰ ਵੀ ਦੱਸੀ ਜਰਾ। ਤੇ ਯਾਰ ਕੀ ਵੀਡੀਓ ਬਣਾਈ ਹੈ ਨੀਟੂ ਬਾਈ? ਯਾਰ ਚੰਡੀਗੜ੍ਹ ਘੁੰਮਦਾ, ਗੱਡੀਆਂ 'ਚ ਘੁੰਮਦਾ ਨਾ, ਹੁਣ ਅਸੀਂ ਘੁੰਮਣਾ ਛੱਡ ਦਈਏ, ਤੇ ਰੋਸਟਿੰਗ ਬਣਾਉਂਦਾ। ਰੋਸਟਿੰਗ ਤਾਂ ਮੈਂ ਪਿਛਲੇ 4 ਸਾਲਾਂ ਤੋਂ ਕਰਦਾ ਪਿਆ ਵਾਂ, ਹਾਂ ਟਾਈਮ ਦੇ ਨਾਲ ਥੋੜ੍ਹਾ ਥੋੜ੍ਹਾ ਮੈਂ ਰੋਸਟਿੰਗ ਸਟਾਈਲ ਚੇਂਜ ਕਰ ਦਿੱਤਾ। ਦੇਖੋ ਨੀਟੂ ਬਾਈ, ਜਿਵੇਂ ਤੁਹਾਡਾ ਕੰਮ ਆ ਬਵਾਸੀਰ ਫੈਲਾਉਣ, ਤੇ ਮੇਰਾ ਕੰਮ ਆ ਬਵਾਸੀਰ ਦਾ ਇਲਾਜ ਕਰਨਾ, ਤੇ ਉਹ ਮੈਂ ਕਰਦਾ ਰਹੂੰਗਾ। ਨੀਟੂ ਯਾਰ ਤੂੰ ਮੇਰਾ ਕੇਲਾ ਖਾ ਕੇ ਮੁਝੇ ਦੇਖੇ ਨਾ ਦੋਖਾ, ਗਲਤ ਬਾਤ ਹੈ ਬਾਈ। ਉਹ ਸੱਚ ਤੁਹਾਨੂੰ ਬਰਗਰ ਵੀ ਤਾਂ ਖਵਾਇਆ ਸੀ। ਲਓ ਆ ਗਿਆ ਬਰਗਰ ਜੀ। ਓਏ ਹੋਏ ਰੱਬਾ, ਬਾਹਰ ਤੇਰੀ ਕਿਸਮਤ ਕਰਦੇ ਹੈ, ਚੀਕ ਚੱਲੀ ਪਈ ਹੈ। ਵਾਹ, ਉਹ ਲੈਟਰੀਨ ਵਾਲਾ ਬਰਗਰ ਖਾ ਗਿਆ। ਬਰਗਰ ਤਾਂ ਤੂੰ ਹੀ ਖਾਦਾ ਸੀ। ਆ ਕਰਤਾ ਕੰਮ ਉਹੀ ਕਰ ਦੇਣਾ ਪਲੀਜ਼। ਉਹ ਤੇਰਾ ਮੈਂ ਚਾਹਾਂ ਚੈਨਲ ਬੰਦ ਕਰਾ ਦੇਵਾਂ। ਤੂੰ ਇੱਕ ਕੁੜੀ ਨੂੰ PBI ਨੀਤਾ 31 ਨੂੰ ਇੰਨਾ ਦੁਖੀ ਕੀਤਾ, ਇੰਨਾ ਪਰੇਸ਼ਾਨ ਕੀਤਾ, ਉਹਦੇ ਵੱਲ ਰੋਸ ਵੀਡੀਓ ਬਣਾਈ ਜਾਂਦੇ ਹੋ, ਕਿਉਂਕਿ ਇਹਨਾਂ ਨੂੰ ਤਾਂ ਪੰਜਾਬੀ ਵੀ ਚੱਜ ਨਾਲ ਨਹੀਂ ਆਉਂਦੀ ਨਾ, ਇਹਨਾਂ ਨੂੰ ਤਾਂ ਰਾਰੇ ਤੇ ੜਾੜੇ ਚ ਨਹੀਂ ਫਰਕ ਪਤਾ, ਤੇ ਇਹਨਾਂ ਨੂੰ ਆ ਕੀ ਸਮਝ ਆਉਣਾ। ਲੈਣੀ ਐ ਸਵਾਦ ਸਾਡੀ ਸ਼ਰੀਫੀ, ਦੇਖ ਕੇ ਗੱਲ ਕਰ, ਕੰਨਾਂ ਨੂੰ ਹੱਥ ਲਵਾ ਦਿੰਨੇ ਆ, ਆ ਸ਼ੁਰੂ ਤੋਂ ਹੀ ਆਸ਼ਕੀ 2 ਹੀ ਦੇਖਦੀ ਆਈ ਐ, ਇੱਧੜ ਆ ਇੱਧੜ ਆ। ਹਰ ਕਿਸੇ ਤੇ ਬਣਾਈ ਜਾਂਦੇ, ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਪੈਦਾ, ਇਦਾਂ ਦੀ ਗੱਲ ਨਾ ਕਰੋ। ਮੈਂ ਵੱਡੇ ਵੱਡੇ ਕਲਾਕਾਰ ਚਾਹਾਂ ਨਾ ਖੂੰਜੇ ਲਾ ਦਵਾਂ। ਇਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਦੇਖੋ ਯਾਰ, ਜਦੋਂ ਸਿੱਧੂ ਬਾਈ ਨਾਲੋਂ ਘਟਨਾ ਹੋਈ ਸੀ, ਜਦੋਂ ਹੋਇਆ ਸੀਗਾ ਚੀਜ਼ਾਂ, ਤੇ ਮੈਂ ਕਾਫੀ ਯੂਟਿਊਬਰ ਨੂੰ ਕਿਹਾ ਸੀ ਵੀ ਵੀਡੀਓ ਕੁਝ ਦਿਨ ਨਾ ਪਾਓ, ਲੇਕਿਨ ਉਹਨਾਂ ਨੇ ਤਾਂ ਹੱਦ ਹੀ ਪਾਰ ਕਰ ਦਿੱਤੀ ਸੀ। ਤੁਹਾਨੂੰ ਸਾਰਾ ਸਿਨੈਰੀਓ ਪਤਾ, ਮੈਂ ਵੀਡੀਓਜ਼ ਕਿਉਂ ਬਣਾਈ ਸੀ ਰਿਪੀਟ ਨਹੀਂ ਕਰਨਾ ਚਾਹੁੰਦਾ। ਮੈਂ ਕਰਨਾ ਕੀ ਚਾਹੁੰਦਾ, ਮੈਂ ਸਿੱਧੂ ਮੂਸੇਵਾਲਾ ਦੇ ਅੰਦਾਜ਼ ਵਿੱਚ ਨੀਟੂ ਬਾਈ ਜੀ ਨੂੰ ਕੁਝ ਕਹਿਣਾ ਚਾਹੁੰਦਾ। ਆਪਣੇ ਵੋਲਿਊਮ ਥੋੜੇ ਅਪ ਕਰ ਲਿਓ, ਬੜੀ ਵਧੀਆ ਗੱਲ ਕਹਿਣਾ ਚਾਹੁੰਦਾ ਵਾ ਮੈਂ। ਤੋ ਚਲੇ ਸ਼ੁਰੂ ਕਰਦੇ ਹੈ। ਔਰ ਅਮਨ ਔਜਲਾ ਉਹ ਤੇ ਨਿਰਾ ਪਖੰਡ, ਓਏ ਲੋੜੂ ਤੇ ਰਿਵਿਊ ਮੰਗਿਆ ਕਿਸੇ ਨੇ, ਚਲ ਅਨ ਫੋਲੋ ਕਰ ਮੈਨੂੰ, ਕੂਸਾ ਮੰਗਿਆ ਤੇਰਾ ਕਿਸੇ ਨੇ ਰਿਵਿਊ, ਤੇਰਾ ਮੰਗਿਆ ਕਿਸੇ ਨੇ ਰਿਪਲਾਈ, ਚਲ ਅਨ ਫੋਲੋ ਕਰ ਮੈਨੂੰ, ਜਿਹੜਾ ਲਾਸਟ ਤੇ ਕਹਿੰਦਾ ਨਾ ਕੂਸਾ ਕੂਸਾ, ਉਹ ਦਿਲ ਕਰਦਾ ਬਾਰ ਬਾਰ ਪਲੇ ਕਰੀ ਚੱਲਣਾ ਹੈ। ਕੂਸਾ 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 ਕੂਸਾ, ਬੰਦ ਕਰੋ ਹੱਥ ਜੋੜ ਕੇ। ਮੈਂ ਇਦਾਂ ਦੀ ਗੱਲ ਨਾ ਕਰੋ, ਮੈਂ ਵੱਡੇ ਵੱਡੇ ਕਲਾਕਾਰ ਚਾਹਾਂ ਨਾ ਖੂੰਜੇ ਲਾ ਦਵਾਂ। ਮੈਂ 1 ਸੈਕਿੰਡ 'ਚ ਅੱਖਾਂ 'ਚ ਝਬਕਦੇ ਗਾਣਾ ਬਣਾ ਦਿੰਦਾ ਕਿ ਤੁਸੀਂ ਲਿਖਣ ਨੂੰ, ਤੁਹਾਡੀ ਕਲਮ ਹੈ ਚੱਲਣ ਨੂੰ ਟਾਈਮ ਲੱਗਣੀ ਹੈ, ਮੇਰੀ ਕਲਮ ਚੱਲਣ ਨੂੰ
ਬਿਲਕੁਲ ਟਾਈਮ ਲੱਗਣਾ। ਹਾਂ ਇਹ ਗੱਲ ਤੁਸੀਂ ਬੜੀ ਸਹੀ ਕੀਤੀ ਵੀ ਅੱਖਾਂ ਝਪਕਦੀ ਤੁਸੀਂ ਗਾਣਾ ਲਿਖ ਦਿੰਦੇ ਹੋ, ਨਾਲੇ ਨੀਟੂ ਬਾਈ ਉਹਨੂੰ ਗਾਣਾ ਨਹੀਂ ਕਹਿੰਦੇ, ਉਹਨੂੰ ਕਹਿੰਦੇ ਆ ਗਾਣਾ, ਪਲੀਜ਼ ਗਾਣਾ। ਔਰ ਮੈਂ ਤੁਹਾਨੂੰ ਪਿਆਰ ਨਾਲ ਕਹਿੰਦਾ, ਇੱਕ ਕਰਨ ਦਿੱਤਾ ਤੇ ਕਮਨ ਔਜਲ ਨੂੰ, ਦੋਨਾਂ ਨੂੰ ਮੈਂ ਪਿਆਰ ਨਾਲ ਕਹਿੰਦਾ ਬੰਦੇ ਬਣ ਜਾਓ ਬੰਦੇ, ਨਹੀਂ ਤੇ ਮੈਂ ਐਸਾ ਘੋਟਾ ਚਾੜੂੰਗਾ ਨਾ ਜ਼ਿੰਦਗੀ ਯਾਦ ਰੱਖੋਗੇ। ਉਹ ਤੂੰ ਆ ਜਾ ਡਾਰਲਿੰਗ, ਆ ਜਾ ਜਾਂਦੇ, ਆ ਜਾ ਤੂੰ ਚੰਡੀਗੜ੍ਹ ਆ ਜਾ, ਤੂੰ ਜਿਹੜਾ ਘੋਟਾ ਚਾੜਨਾ ਨਾ ਚਾੜ ਲਾ ਕੇ, ਆ ਜਾ ਚੰਡੀਗੜ੍ਹ ਆ ਜਾ, ਨਾਲੇ ਲੱਗਦੇ ਹੱਥ ਮੈਂ ਕਿੱਦਾਂ ਫਿਰਦਾ ਚੌਥਾ ਐਪੀਸੋਡ ਵੀ ਬਣਾ ਲੂੰਗਾ ਤੇਰੇ ਨਾਲ, ਨਾਲੇ ਇਸ ਵਾਰ ਤੈਨੂੰ ਕੇਲਾ ਖਵਾਉਣਾ ਨਹੀਂ ਹੈਗਾ, ਇਸ ਵਾਰ ਉਹ ਕੇਲਾ ਗੰਦੀ ਬਾਤ ਨਹੀਂ ਕਰਨੀ। ਮੈਂ ਇੱਕ ਸੈਕਿੰਡ 'ਚ ਅੱਖਾਂ ਝਪਕ ਦੇ ਗਾਣਾ ਬਣਾਉਣਾ, ਤੂੰ ਨਾਮ ਦੱਸ ਦੇ, ਤੁਸੀਂ ਤੇ ਤੁਹਾਡੀ ਕਲਮ ਚੱਲਣ ਲੱਗੇ ਟਾਈਮ ਲੈਗੀ, ਮੇਰਾ ਦਿਮਾਗ ਚੱਲਣ ਲੱਗੇ ਟਾਈਮ ਨਹੀਂ ਲੈਂਦਾ। ਔਰ ਮੈਂ ਬਹੁਤ ਵੱਡਾ ਅੱਗੇ ਜਾਣਾ ਚਾਹੁੰਦਾ, ਮੇਰੇ ਨਾਲ ਬੜੀ ਲੋਕੀ ਕੰਟਰੋਵਰਸੀ ਕਰਦੇ, ਮੈਂ ਕਿਸੇ ਦੀ ਕੰਟਰੋਵਰਸੀ ਦਾ ਜਵਾਬ ਨਹੀਂ ਦਿੰਦਾ। ਯਾਰ ਆਪ ਹੀ ਵੀਡੀਓ ਬਣਾਈ ਜਾਂਦਾ ਰਿਪਲਾਈ ਵੀਡੀਓ, ਉੱਤੋਂ ਕਹਿੰਦਾ ਮੈਂ ਕੰਟਰੋਵਰਸੀ ਨਹੀਂ ਕਰਦਾ। ਬੇਟਾ ਆਪ ਕੁਛ ਲੇਤੇ ਕਿਉਂ ਨਹੀਂ, ਤੁਮੇ ਕਬਜ਼ੇ ਕਿਆ। ਹਾਂ ਕਲਮ ਚਲਾਉਣ ਲੱਗੇ ਨੀਟੂ ਬਾਈ ਦਾ ਹੱਥ ਤੇ ਦਿਮਾਗ ਬੜਾ ਤੇਜ਼ ਚੱਲਦਾ, ਮੈਂ ਚੈਨਲ ਤੇ ਦੇਖਿਆ SYL ਦਾ ਟੀਜ਼ਰ ਪਾਇਆ ਹੋਇਆ। ਤੂੰ ਮੈਂ ਕਬਜ਼ੇ ਕਿਆ, ਤੇ ਬਾਈ ਜੀ ਕਹਿੰਦੇ SYL ਪੂਰਾ ਸੌਂਗ ਰਿਲੀਜ਼ ਕਰਨ ਜਾ ਰਹੇ ਆਪਣੇ ਚੈਨਲ ਤੇ, ਤੇ ਚੈਨਲ ਤੋਂ ਯਾਦ ਆਇਆ ਚੈਨਲ ਦਾ ਨਾਮ ਨੀਟੂ ਸ਼ਟਰਾਂ ਵਾਲੇ ਤੋਂ ਚੇਂਜ ਕਰਕੇ ਨੀਟੂ ਮੂਸੇ ਵਾਲਾ ਰੱਖ ਦਿੱਤਾ। ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਜੋ ਕਰਨਾ ਜ਼ਿੰਦਗੀ 'ਚ ਕਰੋ, ਜੋ ਤੁਹਾਨੂੰ ਸੀਕ ਲੱਗਦਾ ਤੁਹਾਡੇ ਆਪਣੇ ਫੈਸਲੇ ਨੇ, ਲੇਕਿਨ ਮੂਸੇ ਵਾਲਾ ਨਾਮ ਇੱਕ ਬਹੁਤ ਵੱਡੀ ਚੀਜ਼ ਆ। ਤੇ ਭਰਾਵਾ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਤੁਸੀਂ SYL ਗਾਣਾ ਕੱਢ ਰਹੇ ਹੋ ਉਹਦੇ ਵਿੱਚ ਚੰਗੀਆਂ ਗੱਲਾਂ ਕਰਿਓ, ਨਹੀਂ ਤਾਂ ਐਸੇ ਰੋਸਟ ਹੋਣੇ ਆ, ਐਸੇ ਰੋਸਟ ਹੋਣੇ ਆ, ਤੁਹਾਡੇ ਸ਼ਟਰ ਸੁੱਜ ਜਾਣੇ ਆ। ਔਰ ਮੈਂ ਤੁਹਾਨੂੰ ਜਵਾਬ ਤਾਂ ਦੇ ਰਿਹਾ, ਤੁਸੀਂ PVI ਨੀਤਾ ਕੱਤੀ ਦਾ ਜੀਣਾ ਹਰਾਮ ਕਰ ਦਿੱਤਾ, ਮੈਂ ਦੁਖੀ ਹੋ ਗਿਆ ਉਹਦਾ ਦੇਖ ਕੇ। ਯਾਰ ਨਿਕਿਤਾ ਬੀਬੀ, ਯਾਰ ਨਿਕਿਤਾ ਤੇ ਉਹਦੀ ਟੀਮ ਵੱਲੋਂ ਗਲਤੀ ਹੋਈ ਸੀ ਤਾਂ ਬੋਲੇ ਸੀ ਅਸੀਂ ਉਹਦੇ ਬਾਰੇ। ਨਾਲੇ ਨੀਟੂ ਬਾਈ ਤੂੰ ਕਦੋਂ ਤੋਂ ਉਹਦਾ ਭਰਾ ਬਣ ਗਿਆ, ਐਵੇਂ ਹਮਦਰਦੀਆਂ, ਨਕਲੀ ਭੈਣ ਨਕਲੀ ਭਰਾ, ਵਿਊਜ਼ ਲਈ ਪਤਾ ਨਹੀਂ ਤੁਸੀਂ ਕੀ ਬਣ ਜਾਂਦੇ ਹੋ। ਵਿਊਜ਼ ਕਾ ਚੱਕਰ ਬਾਬੂ ਭਈਆ, ਪੈਸਾ ਹੀ ਪੈਸਾ ਹੋ ਗਿਆ ਵੀ ਬੰਦਾ ਬਣ ਜਾ, ਬੰਦਾ ਬਣ ਜਾ, ਤੇ ਮੈਂ ਤੈਨੂੰ ਦੱਸ ਦਿੱਤਾ। ਉਹ ਬੰਦਾ ਭਰਾਵਾ ਬੰਦਾ ਹੀ ਆ ਮੈਂ, ਹੁਣ ਤੈਨੂੰ ਮੈਂ ਸਬੂਤ ਪੇਸ਼ ਕਰਾਂ, ਆਈ ਐਮ ਐ ਬੰਦਾ ਐਂਡ ਯੂ ਆਰ ਵੈਰੀ ਵੈਰੀ ਗੰਦਾ, ਯੂ ਸ਼ਟ ਅਪ ਯੂ ਆਰ ਥੂ। ਨਹੀਂ ਤੇ ਕੰਮ ਨੋਜਨ ਤੇ ਕਰਨ ਦੱਤੇ ਨੂੰ ਦੋਨਾਂ ਨੂੰ ਸਮਝਾ ਲਓ, ਨਹੀਂ ਤੇ ਮੈਂ ਐਸਾ ਘੋਟਾ ਚਾੜੂੰਗਾ ਨਾ ਇਹ ਜ਼ਿੰਦਗੀ ਯਾਦ ਕਰਦੇ ਫਿਰਨਗੇ ਮੈਨੂੰ। ਓਪਨ ਚੈਲੇਂਜ ਲਿਖਿਆ, ਓਪਨ ਚੈਲੇਂਜ ਟੂ ਅਮਨ ਔਜਲਾ, ਤੂੰ ਆ ਜੀ ਭਰਾ ਚੰਡੀਗੜ੍ਹ ਆ ਜੀ, ਤੂੰ ਜਿਹੜਾ ਘੋਟਾ ਚਾੜਨਾ ਉਹ ਚਾੜ ਲਈ, ਜੋ ਤੇਰਾ ਦਿਲ ਕਰਦਾ ਉਹ ਕਰ ਲਈ, ਯਾਰ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ, ਤੂੰ ਆ ਜੀ ਸਾਰਾ ਕੁਛ ਕਰ ਲਈ। ਇਹ ਚੀਜ਼ਾਂ ਕੈਮਰੇ 'ਚ ਕਹਿਣੀਆਂ ਬੰਦੀਆਂ ਹੁੰਦੀਆਂ, ਹੁਣ ਜਦੋਂ ਤੂੰ ਆਏਗਾ ਉਹ ਤਾਂ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਤੇਰੇ ਨਾਲ ਕੀ ਹੋਇਆ। ਸੋ ਗਾਈਜ਼ ਇਹ ਸੀ ਨੀਟੂ ਮਟਰਾਂ ਜੀ ਵਾਲੇ ਅਤੇ ਉਸਤਾਦ ਜੀ ਅਤੇ ਵੀਡੀਓ, ਅਤੇ ਯਾਰ ਮੈਂ ਇਹ ਕਹਿਣਾ ਚਾਹੂੰਗਾ ਡੋਂਟ ਸੈਂਡ ਐਨੀ ਹੇਟ ਟੂ ਹਿਸ ਚੈਨਲ, ਪਲੀਜ਼ ਉਹਦੇ ਚੈਨਲ 'ਤੇ ਜਾ ਕੇ ਕੋਈ ਗਲਤ ਕਮੈਂਟ ਨਾ ਕਰਿਓ, ਜਿਹੜੇ ਕਮੈਂਟ ਕਰਨੇ ਮੇਰੀ ਵੀਡੀਓ ਥੱਲੇ ਕਰ ਦਿਓ। ਆਪਾਂ ਨੂੰ ਕਿੰਨਾ ਹਸਾਉਂਦਾ, ਕਿੰਨਾ ਐਂਟਰਟੇਨ ਕਰਦਾ, ਵਧੀਆ ਇਨਸਾਨ ਆ, ਥੋੜ੍ਹਾ ਜਿਹਾ ਹਿੱਲ ਆ, ਕਰੈਕ ਆ, ਹਮੇਸ਼ਾ ਉਹਨੇ ਆਪਾਂ ਨੂੰ ਐਂਟਰਟੇਨ ਕੀਤਾ ਵਾ, ਤਾਂ ਪਲੀਜ਼ ਜਾ ਕੇ ਉਹਦੇ ਚੈਨਲ 'ਤੇ ਹੇਟ ਨਾ ਦਿਓ, ਤੁਸੀਂ ਇੰਜੋਏ ਕਰੋ ਯਾਰ ਰੋਸਟ ਵੀਡੀਓ। ਅੱਜ ਮੈਂ ਵੀ ਵੀਡੀਓ ਬਣਾਉਣ ਲੱਗੇ ਇੰਜੋਏ ਕੀਤਾ, ਇਹਦਾ ਪਿੱਛੇ ਰੀਜ਼ਨ ਇਹ ਨਹੀਂ ਸੀਗਾ ਵੀ ਮੈਂ ਜਵਾਬ ਦੇਣਾ ਉਹਨੂੰ, ਮੈਨੂੰ ਐਂ ਸੀ ਕਾਫੀ ਦੇਰ ਦੀਆਂ ਨੌਲੇਜ ਵੀਡੀਓਜ਼ ਆ ਰਹੀਆਂ ਸੀ, ਥੋੜ੍ਹਾ ਜਿਹਾ ਆਪਾਂ ਹਾਸਾ ਅਤੇ ਰੋਸਟ ਵੀਡੀਓ ਖੱਪੀ ਜੀ ਬਣਾਈਏ, ਤਾਂ ਇਹਨੂੰ ਐਂਟਰਟੇਨਮੈਂਟ ਲਓ, ਖੁਸ਼ ਰਹੋ, ਮਜ਼ੇ ਲਓ ਬਸ ਜ਼ਿੰਦਗੀ ਦੇ। ਚਲੋ ਗਾਈਜ਼ ਮੈਂ ਲੈਣਾ ਤੁਹਾਡੇ ਤੋਂ ਇਜਾਜ਼ਤ ਅਤੇ ਮਿਲਦਾ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਕਿੱਦਾਂ ਫਿਰ ਮਜ਼ਾ ਆਇਆ।